हेलो स्टूडेंट, वेलकम बैक टू बालाजी एजुकेशन पॉइंट एंड ਅੱਜ ਦੀ ਜਿਹੜੀ ਅਪਡੇਟ ਰਹਿਣ ਵਾਲੀ ਆ PSSSB ਬੋਰਡ ਦੀ ਤਰਫ ਤੋਂ ਐਡਵਰਟਾਈਜ਼ਮੈਂਟ 6 2023 ਦੇ ਤਹਿਤ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦੀਆਂ ਵੈਕੈਂਸੀਆਂ ਨੇ ਜਿਹੜੀਆਂ ਬੋਰਡ ਨੇ ਆਊਟ ਕੀਤੀਆਂ ਨੇ। ਅੱਜ ਨਵੀਂ ਅਪਡੇਟ ਦੇ ਅਕੋਰਡਿੰਗ ਬੋਰਡ ਨੇ ਉਸ ਦਾ ਸਕਿੱਲ ਟੈਸਟ ਯਾਨੀ ਕਿ ਟਾਈਪਿੰਗ ਟੈਸਟ ਦੀ ਅਫੀਸ਼ੀਅਲ ਡੇਟ ਹੈਗੀ ਹੈ ਜਿਹੜੀ ਅਨਾਉਂਸ ਕਰ ਦਿੱਤੀ ਆ, ਜੋ ਕਿ 3 ਨਵੰਬਰ 2025 ਰਹਿਣ ਵਾਲੀ ਆ। ਸੋ ਜਿਹੜੇ ਵਿਦਿਆਰਥੀਆਂ ਨੇ ਇਸ ਵੈਕੈਂਸੀ ਦੇ ਲਈ ਅਪਲਾਈ ਕੀਤਾ ਸੀ ਉਹ ਆਪਣੀ ਸਕਿੱਲ ਟੈਸਟ ਯਾਨੀ ਟਾਈਪਿੰਗ ਟੈਸਟ ਦੀ ਤਿਆਰੀ ਹੈ ਜਿਹੜੀ ਸ਼ੁਰੂ ਕਰ ਦੇਣ। ਐਂਡ ਇਸ ਵੈਕੈਂਸੀ ਦੇ ਲਈ ਜਿਹੜੇ ਇਸ ਟਾਈਪਿੰਗ ਟੈਸਟ ਦੇ ਲਈ ਜਿਹੜੇ ਐਡਮਿਟ ਕਾਰਡਸ ਨੇ, ਵੈਨਿਊ ਹੋਰ ਡਿਟੇਲਸ ਨੇ, ਉਹ ਜਲਦ ਹੀ PSSB ਬੋਰਡ ਆਪਣੀ ਵੈਬਸਾਈਟ ਦੇ ਉੱਤੇ ਅਪਡੇਟ ਕਰ ਦੇਵੇਗਾ। ਐਂਡ ਜਿੱਦਾਂ ਹੀ ਕੋਈ ਅਪਡੇਟ ਆਉਂਦੀ ਆ ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੀ। ਐਨਐਨਐਸ਼ਰ ਏ ਦੇ ਵਿੱਚ ਬੋਰਡ ਨੇ ਕੁਝ ਇਨਸਟਰਕਸ਼ਨਸ ਦਿੱਤੀਆਂ ਨੇ ਇਸ ਟਾਈਪਿੰਗ ਟੈਸਟ ਦੇ ਲਈ, ਉਹ ਵੀ ਅੱਗੇ ਮੈਂ ਸਕਰੀਨ ਤੇ ਮੈਂਸ਼ਨ ਕਰ ਦਾਂਗੀ, ਤੁਸੀਂ ਉਹਨਾਂ ਇਨਸਟਰਕਸ਼ਨਸ ਨੂੰ ਇੱਕ ਵਾਰ ਪੜ੍ਹ ਲੈਣਾ। ਐਂਡ ਇਸ ਤਰੀਕੇ ਦੀਆਂ ਹੋਰ ਨਵੀਆਂ ਅਪਡੇਟਸ ਦੇ ਲਈ ਤੁਸੀਂ ਬਾਲਾਜੀ ਐਜੂਕੇਸ਼ਨ ਪੋਇੰਟ ਦਾ ਅਫੀਸ਼ੀਅਲ YouTube ਚੈਨਲ ਆ ਜਿਹੜਾ ਉਸ ਦੇ ਨਾਲ ਜੁੜੇ ਰਹੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਓ, ਅੱਗੇ ਸ਼ੇਅਰ ਕਰੋ। ਧੰਨਵਾਦ।